देखिए, लुधियाना में लुधियाना को डेवलप करने के लिए गलाडा ने अलग अलग इलाकों में अलग अलग कॉलोनियाँ बनाई थी और आज हम 32 सेक्टर में खड़े हैं। और जहाँ की जो हालात है, 20-25 साल हो गए इस कॉलोनी को बने हुए। एक बार सड़क बनने के बाद दोबारा सड़क निर्माण का कार्य शुरू किया गया, लेकिन आज 6 महीने साल हो चला है, बीच में ही लटका हुआ है। तो देखते हैं कि यहाँ पर क्या काम हो रहा है। जैसे बिल्कुल डाउन है जी, और देखिए पाइप वगैरह है, जो टेम्परेरी जो काम किया गया है, ओ एंड एम ब्रांच जो है अपना गलाडा की, महाजन साहब जहाँ पर मौका देख के गए। और देखिए मिट्टी का घर, जो मिट्टी का ढेर है जो घर के आगे लगा दिया गया। और देखो कूड़ा जितना गंदा यहाँ पर ये निकाल रहे हैं, कोरोना की बीमारी चल रही है यहाँ पे। और देखिए अभी लेवल ऊंचा नहीं किया गया, सड़क का काम शुरू होने वाला है और पता नहीं कब तार को यहाँ पर डाल दें आकर। और हम आपको एक मज़े की बात बताते हैं कि यहाँ पर जो ये सड़कें बन रही हैं, एक तरफ कंक्रीट की सड़क बन रही है और एक तरफ तारकोल की सड़क बन रही है, लुक वाली सड़क जिसको बोलते हैं पंजाबी में। तो ये दो सड़कें दो अलग अलग मटेरियल डाल के बनाई जा रही हैं यहाँ पर। और ये देखिए यहाँ पर खुला छोड़ा हुआ है ये गटर, यहाँ पर कोई भी बच्चा या कोई आदमी या कोई जानवर यहाँ पर गिर सकता है। और देखिए जाल जहाँ पर जो चीज़ होते वहीं फेंक के चले जाते हैं, एक चीज़ बनाते हैं दूसरी साथ में तोड़ देते हैं। ये लोग, पैसा पब्लिक का है। और देखिए जो गलाडा का काम, देखिए जहाँ पर जो स्ट्रीट लाइट वगैरह है कहीं लगी हुई या कहीं नहीं लगी हुई, ये है डेवलप जो हमारी जो कॉलोनियाँ हैं लुधियाना शहर में, गलाडा की तरफ से बनाई जाती हैं, सरकार की तरफ से बनाई जाती हैं। उनका ये बुरा हाल है, बाकी तो लोगों की बात ही छोड़िए। ये देखिए जहाँ पर ये पहले किसी के कूड़ा वगैरह डाल देते हैं तो बाद में उठाने के लिए देखिए कैसे जद्दोजहद कर रहे हैं। ये जेसीबी मशीन लगी हुई है यहाँ पर, और जब ये कूड़ा निकाला गया, गंदगी निकाली गई होगी, ये कई दिन तक यहाँ बदबू रही होगी। हाँ, दो दिन कहते ले जाएंगे, 10 दिन हो चलेंगे, उठाने के लिए नहीं आया। और देखिए जब ये सड़क बनाने का काम शुरू होने वाला है तो देखिए अभी तक लेबल वगैरह कुछ नहीं किया। और देखिए सबसे बड़ी बात यह है कि लोगों को कंट्रैक्टर का नाम नहीं पता होता है, तो हमें थोड़ा सा पता लगा है कि भगवान दास एंड कंपनी कोई है जो तार कोई जहाँ बिछा रही है, बताया है किसी ने हमें। तो ये जो कंक्रीट की सड़कें आरसीसी वगैरह की जो बनाई जा रही हैं, वो अलग अलग लोगों को कॉन्ट्रैक्ट दिया, सारे 32 सेक्टर में सड़कें बन रही हैं। और मेरा ख्याल है करोड़ों रुपए का बजट होगा, और कुछ काम तो प्रधानों की बहस के कारण, प्रधान की के चक्कर में बीच में लटक गई हैं। और एमएलए साहब भी इसमें दखल अंदाजी कर चुके हैं, लेकिन अभी तक ये सड़कें बीच में ही हैं। और बरसात का मौसम चल रहा है, कभी भी भारी बरसात में ये सड़क की जो बजरी बजरी बह सकती है, लेकिन किसी को कोई परवाह ही नहीं है जहाँ पर। और देखिए ये सड़क जितनी भी है यहाँ पर, ये लुक वाली सड़क बनेगी जहाँ पर, और लुक वाली क्या मटेरियल डाला जाएगा कैसे, ये देखो रोड़ी सब बिछा दिया इसके ऊपर, सिर्फ तार गोल बिछा के इसको कंप्लीट कर दिया जाएगा। क्या गारंटी है, किस तरफ इसकी ढलान होगी, कहाँ कहाँ सीवरेज डाला जाएगा, और सीवरेज डालने के बाद क्या वहाँ पर लीकेज होगी या सीवरेज जाम होगा, ये सारी चीज़ें देखी जा रही हैं कि नहीं जा रही। ये तो जो गलाडा के अफसर लोग हैं, जो JEE है, SDO है, ओ एंड एम ब्रांच के, BNR ब्रांच के जितने भी वहाँ पर हैं डिपार्टमेंट में लोग, उनको देखना चाहिए कि आने वाले 10-15 साल तक ये सड़क बिल्कुल सही रहे। अगर फिर भाई लीकेज होगी सीवरेज की तो ये सड़क फिर टूट सकती है। लेकिन हमारे जो डिपार्टमेंट है उनका बुरा हाल है, कोई अफसर काम करने के लिए राजी नहीं है, और हर गली में प्रधान बैठा है, वो कहता है मेरी मर्जी से काम हो, कहता है मेरी मर्जी से काम हो। लेकिन प्रधान जी से किसी से पूछ लो कि ठेकेदार कौन है, कहते हमको नहीं मालूम कौन है। लोगों से पूछ लो कौन ठेकेदार है, कहता हमको नहीं पता कौन JEE है, किसी को कुछ नहीं मालूम, किसी को SDO को नहीं पता कौन है। और देखिए जहाँ पर ये गलाडा सड़क बना दिया ना, पीछे गए सतपाल मित्तल सामने गंदगी के ढेर लगे हुए ने, वो भी गलाडा वालों कॉलोनी बनी है, आप भी गलाडा वालों कॉलोनी बनी हैगी है। आप भी 25 साल बाद मतलब पहली बार सड़क बनने लगियां ने, जिले अपना सड़क इतने चालू हुए थे लोगों के मकान बनने, उस टाइम भी सड़क बनी सी, उस टाइम भी सीवरेज पे थे। तो हूँ फिर ये
ਤੁਹਾਡੇ ਪਾਖੁੱਲੇ ਕਲੋਨੀ ਵਾਲਿਆਂ ਦੇ ਕਿ ਦੁਆਰਾ ਫੇਰ ਬਣਨ ਲੱਗੀ ਹੈ ਸੜਕ, ਤੇ ਕਿਤੇ ਕੰਕਰੀਟ ਦੀ ਬਣਾ ਰਹੇ ਨੇ, ਕਿਤੇ ਮੋਟੀ ਬਣਾ ਰਹੇ ਨੇ, ਕਿਤੇ ਪਤਲੀ ਬਣਾ ਰਹੇ, ਕਿਤੇ ਟਾਈਲਾਂ ਲਗਾ ਰਹੇ ਨੇ, ਅਲੱਗ ਅਲੱਗ ਡਿਜ਼ਾਈਨ ਨੇ, ਅਲੱਗ ਅਲੱਗ ਕੰਟਰੈਕਟਰ ਨੇ, ਤੇ ਜੇ ਤੁਹਾਡੀ ਇਸ ਗੱਲ 'ਚ ਕੰਮ ਹੋ ਰਿਹਾ, ਇਹਦੇ ਕੰਟਰੈਕਟਰ ਕੌਣ ਨੇ, ਤੇ ਥੋੜ੍ਹਾ ਜਿਹਾ ਦੱਸੋ ਇਹਦੇ ਬਾਰੇ। ਇਹਦੇ ਕੰਟਰੈਕਟਰ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਜੀ, ਜਿਹੜਾ ਵੀ ਹੈਗਾ, ਪਰ ਜਿਹੜਾ ਤੁਸੀਂ ਕਿਹਾ ਵੀ ਅਲੱਗ ਅਲੱਗ ਬਣ ਰਹੀਆਂ ਨੇ, ਕਿਤੇ ਕੰਕਰੀਟ ਦੀ ਬਣ ਰਹੀ ਹੈ, ਕਿਤੇ ਸੀਮਿੰਟ ਦੀ ਬਣ ਰਹੀ ਹੈ, ਕਿਤੇ ਇੰਟਰਲੋਕ ਟਾਈਲ ਲੱਗ ਰਹੀ ਹੈ, ਪਰ ਜਿਹੜੀ ਟਾਈਲ ਲੱਗ ਰਹੀ ਹੈ ਉਹ ਸਾਈਡ 'ਤੇ ਹੀ ਲੱਗ ਰਹੀ ਹੈ ਜੀ। ਠੀਕ ਹੈ ਜੀ, ਅਤੇ ਇਹਦੇ ਬਾਰੇ ਦੇਖੋ ਟਾਈਮ ਤਾਂ ਲੱਗ ਰਿਹਾ, ਪਰ ਸਾਰੇ 32 ਸੈਕਟਰ ਦਾ ਮੇਰੇ ਹਿਸਾਬ ਨਾਲ ਮਤਲਬ ਕੰਮ ਜ਼ਰੂਰ ਚੱਲ ਰਿਹਾ ਜੀ। ਨਹੀਂ ਤੁਸੀਂ ਤੁਹਾਨੂੰ ਗਰੰਟੀ ਦਿੱਤੀ ਹੈ ਆਪਣੇ ਜੇ ਈ ਨੇ ਜਿੰਨੇ ਵੀ SDO ਨੇ ਵੀ ਕੱਲ੍ਹ ਨੂੰ ਪਾਣੀ ਦਾ ਜਿਹੜਾ ਸੀਵਰੇਜ ਦਾ ਵਗੈਰਾ ਲੈਵਲ ਸਹੀ ਕੀਤਾ ਜਾ ਰਿਹਾ ਹੈਗਾ ਵਾ। ਮੈਨੂੰ ਨਾ ਜੀ ਅੱਜ ਹੀ ਇਹਦਾ ਜਿਹੜਾ ਉਰੇ ਸੁਪਰਵਾਈਜ਼ਰ ਹੈ ਇਹਦੇ ਨਾਲ ਮੇਰੀ ਗੱਲ ਹੋਈ ਸੀ ਪਾਣੀ ਦੇ ਬਾਰੇ ਹੀ, ਅਤੇ ਉਹਨੇ ਮੈਨੂੰ ਦੱਸਿਆ ਵੀ ਇਹਦਾ ਜਿਹੜਾ ਢਲਾਣ ਹੈ ਉਹ ਅਸੀਂ ਇੱਧਰ ਨੂੰ ਢਲਾਣ ਕਰਕੇ ਜਿਹੜੇ ਆਹ ਬਣੇ ਨੇ ਰੇਨ ਵਾਟਰ ਇਹਦੇ ਵਿੱਚ ਪਾਣੀ ਆਏਗਾ। ਇਹਨਾਂ 'ਚ ਇੱਕ ਰੇਨ ਵਾਟਰ ਉੱਥੇ ਇਹਨਾਂ ਦੇ ਕੋਲ ਬਣ ਰਿਹਾ 10 ਫੁੱਟ ਤੋਂ ਛੱਡ ਕੇ, 10 ਫੁੱਟ ਤੋਂ ਛੱਡ ਕੇ ਰੇਨ ਵਾਟਰ ਇਹਨਾਂ ਦਾ ਬਣ ਰਿਹਾ, ਅਤੇ ਜਿਹੜੇ ਆਹ ਸੀਵਰੇਜ ਨੇ ਇਹਨਾਂ ਦੀ ਸਫਾਈ ਸ਼ੁਰੂ ਹੋਈ ਹੈ, ਪਰ ਜਿਹੜਾ ਇਹ ਗੰਦ ਆ ਉਹਨਾਂ ਨੇ ਕਿਹਾ ਸੀ 2 ਤੋਂ 3 ਦਿਨ ਬਾਅਦ ਜਦੋਂ ਸੁੱਕ ਜਾਏਗਾ, ਇਹ ਸੁੱਕਣ ਤੋਂ ਬਾਅਦ ਇਹ ਗੰਦ ਵੀ ਚੱਕਿਆ ਜਾਏਗਾ ਇੱਥੋਂ, ਸੀਵਰੇਜ ਦੀ 1x1 ਕਰਕੇ ਗਾਰ ਕੱਢੀ ਜਾ ਰਹੀ ਹੈ, ਅਤੇ ਪਰ ਉਸ ਗੱਲ ਨੂੰ ਦੇਖੋ ਟਾਈਮ ਲੱਗ ਰਿਹਾ ਜ਼ਰੂਰ, ਪਰ ਇਹ ਟਾਈਮ ਮਤਲਬ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ, ਜਿੰਨੀ ਐਕਸਪੈਕਟੇਸ਼ਨ ਲੋਕਾਂ ਦੀ ਹੈਗੀ ਉਹਦੇ ਨਾਲੋਂ ਜ਼ਿਆਦਾ ਲੱਗ ਰਿਹਾ ਜੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਵੀ ਜਿਹੜੀ ਸੜਕ ਬਣ ਰਹੀ ਹੈ ਇਹਦੀ ਢਲਾਣ ਕਿੱਧਰ ਹੋਊਗੀ, ਬਰਸਾਤ ਦਾ ਪਾਣੀ ਕਿੱਧਰ ਜਾਊਗਾ, ਕੱਲ੍ਹ ਸੀਵਰੇਜ ਨਾ ਜਾਮ ਹੋਵੇ, ਕਿਉਂਕਿ ਹੁਣ ਸੜਕ ਉੱਪਰ ਪੱਟੀ ਗਈ ਆ, ਇਸ 'ਤੇ ਕਰੋੜਾਂ ਰੁਪਇਆ ਲੱਗਣਾ ਹੈਗਾ ਵਾ, ਪਬਲਿਕ ਦਾ ਪੈਸਾ ਲੱਗਣਾ ਹੈਗਾ ਵਾ। ਜੇ ਢਲਾਣ ਸਹੀ ਨਹੀਂ ਹੋਊਗੀ, ਸੀਵਰੇਜ ਜਾਮ ਹੋਣਗੇ, ਇਹ ਸੜਕ ਦਾ ਕੋਈ ਫਾਇਦਾ ਨਹੀਂ ਹੋਣਾ ਕਿ ਆਮ ਦੇਖਿਆ ਜਾਂਦਾ ਕਿ ਸੜਕਾਂ ਦੇ ਉੱਤੇ ਪਾਣੀ ਖੜ ਜਾਂਦਾ, ਨਵੀਂ ਸੜਕ ਬਣਦੀ ਹੈਗੀ ਹੈ। ਤੁਸੀਂ ਇਹਦੀ ਗਰੰਟੀ ਲਓ, ਗੁਲਾਡਾ ਦੇ ਅਫਸਰ ਜਿਹੜੇ ਹੈਗੇ ਇੱਕ ਵਾਰ ਮੀਟਿੰਗ ਕਰੋ ਆਪਣੀ ਕਲੋਨੀ ਵੱਲੋਂ, ਤੁਸੀਂ ਇਹਦੇ ਬਾਰੇ ਕੋਈ ਪਲਾਨ ਬਣਾਇਆ ਹੈਗਾ ਵਾ ਵੀ ਉਹਨਾਂ ਨਾਲ ਗੱਲ ਕੀਤੀ ਜਾਵੇ ਢਲਾਣ ਦਾ ਜਾਂ ਸੀਵਰੇਜ ਦਾ? ਹਾਂਜੀ, ਅਸੀਂ ਇਹਦੇ ਬਾਰੇ ਉਹਨਾਂ ਨਾਲ ਗੱਲ ਵੀ ਕੀਤੀ ਹੈ, ਅਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ ਇਹਦਾ ਜਿਹੜਾ ਢਲਾਣ ਆ ਉਹ ਪ੍ਰੋਪਰ ਬਣਾਈ ਜਾਏਗੀ। ਠੀਕ ਹੈ ਨਹੀਂ, ਔਰ ਸੀਮਿੰਟ ਦੀਆਂ ਰੋਡਾਂ ਦੀ ਢਲਾਣ ਮੈਂ ਚੈੱਕ ਵੀ ਕੀਤੀ ਹੈ, ਪਰ ਜਦੋਂ ਬਰਸਾਤ ਪੈਗੀ ਸਹੀ ਰਿਜ਼ਲਟ ਸਾਨੂੰ ਉਹਦੀ ਪਤਾ ਲੱਗੂਗਾ ਜੀ। ਜੋ ਉਹਨਾਂ ਨੇ ਕਿਹਾ ਉਹ ਤਾਂ ਕਹਿੰਦੇ ਅਸੀਂ ਢਲਾਣ ਦਾ ਪੂਰਾ ਧਿਆਨ ਰੱਖ ਰਹੇ ਹਾਂ, ਪਰ ਉਸ ਤੋਂ ਬਾਅਦ ਜਦੋਂ ਬਰਸਾਤ ਹੋਣੀ ਹੈ ਰਿਜ਼ਲਟ ਉਹਦੀ ਆਉਣਾ ਜੀ। ਕੈਨੇਡਾ ਵਗੈਰਾ ਮੈਂ ਜਬ ਵੀ ਕੋਈ ਕਲੋਨੀ ਕਾਟੀ ਜਾਤੀ ਹੈ ਤਾਂ ਜੋ ਲੋਕ ਪਲਾਟ ਵਹਾਂ ਲੈਤੇ ਹੈ ਤਾਂ ਉਹਨਾਂ ਕੋ ਬੋਲ ਦਿਆ ਜਾਤਾ ਹੈ ਕਿ ਆਪਣਾ ਸੀਵਰੇਜ ਔਰ ਪਾਣੀ ਕਾ ਕਨੈਕਸ਼ਨ ਪਹਿਲੇ ਡਾਲ ਲਓ, ਜਬ ਸੜਕ ਬਣ ਗਈ ਤਾਂ ਉਸਕੇ ਬਾਅਦ ਕਿਸੇ ਕੋ ਵੀ ਸੜਕ ਕੋ ਖੋਦਨੇ ਨਹੀਂ ਦਿਆ ਜਾਏਗਾ, ਕਿਉਂਕਿ ਜਹਾਂ ਪਰ ਤੋ ਨਿਯਮ ਹੈ ਕਿ ਜੋ ਸੜਕ ਖੋਦਤਾ ਹੈ ਉਸਕੋ ਦੁਬਾਰਾ ਰਿਪੇਅਰ ਕਰਾਇਆ ਗਿਆ ਜਾਂ ਸਰਕਾਰ ਪੈਸੇ ਲੈ ਲੈਤੀ ਹੈ, ਬਿਲਕੁਲ ਗਲਤ ਹੈ, ਸੜਕ ਡੈਮੇਜ ਹੋ ਜਾਤੀ ਹੈ। ਤੋ ਹਮਾਰੇ ਸਾਥ ਬਾਂਸਲ ਸਾਹਿਬ ਹੈ ਕਿ ਆਪਣੇ ਜੋ ਕਲੋਨੀ ਮੇਂ ਕਿਆ ਗਿਆ ਗਲਾਡਾ ਮੇਂ ਉਨਕੋ ਬੋਲਾ ਹੈ ਜੋ ਆਪਕੇ ਪਲਾਟ ਖਾਲੀ ਪੜੇ ਹੈ ਕੱਲ ਕੋ ਫਿਰ ਜਬ ਕਨੈਕਸ਼ਨ ਦੇਂਗੇ ਤੋ ਸੜਕ ਕੋ ਤੋੜ ਦੇਂਗੇ? ਹਾਂਜੀ, ਅਸੀਂ ਉਹਨਾਂ ਨੂੰ ਸਾਰਾ ਇਹ ਦੱਸਦਾ ਹੈਗਾ ਵੀ 8 ਪਲਾਟ ਸਾਡੇ ਬਲਾਕ ਦੇ ਵਿੱਚ ਕਨੈਕਸ਼ਨ ਨਹੀਂ ਲੱਗੇ ਨੇ, ਅਤੇ ਉਹ ਕਹਿੰਦੇ ਅਸੀਂ ਇਹਨਾਂ ਦੇ ਕਨੈਕਸ਼ਨ ਪਾਏ ਬਿਨਾਂ ਸੜਕ ਅੱਗੇ ਨਹੀਂ ਬਣਾਵਾਂਗੇ, ਪਰ ਉਹ ਕਨੈਕਸ਼ਨ ਜਦੋਂ ਲੱਗ ਜਾਣਗੇ ਅਸੀਂ ਉਸ ਤੋਂ ਬਾਅਦ ਹੀ ਮਤਲਬ ਇਹਨੂੰ ਪੱਕਾ ਸਮਝਾਂਗੇ, ਪਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਇਹ ਪਾਈਪ ਪਾ ਕੇ ਹੀ ਸੜਕ ਕੰਪਲੀਟ ਕਰਾਂਗੇ। ਤੋ ਦੇਖੇ ਚਲੋ 100 ਸਾਲ ਬਾਅਦ 150 ਸਾਲ ਬਾਅਦ ਹਮਾਰੇ ਹਿੰਦੁਸਤਾਨ ਕੇ ਲੋਕੋਂ ਕੋ ਪਤਾ ਲੱਗਣੇ ਲਗਾ ਹੈ ਕਿ ਸੜਕ ਜੋ ਹੈ ਬਣਨੇ ਕੇ ਬਾਅਦ ਦੁਬਾਰਾ ਤੋੜਨੇ ਮੇਂ ਕਿਤਨਾ ਨੁਕਸਾਨ ਹੋਤਾ ਹੈ। ਇਹ ਕਹਿੰਦੇ ਸੀਵਰੇਜ ਦੇ ਹੋਰ ਦੇ ਸਾਰੇ ਟੱਕਣ ਵਗੈਰਾ ਵੀ ਸਾਰਾ ਕੁਝ ਕਰ ਰਹੇ ਨੇ ਜੋ ਸਟਾਰਟਿੰਗ ਦੇ ਵਿੱਚ ਹੋ ਜਾਣਾ ਚਾਹੀਦਾ, ਕੱਲ ਕੋਈ ਨਵਾਂ ਮਕਾਨ ਬਣਦਾ ਫਿਰ ਦੁਬਾਰਾ ਪੱਟਦਾ ਹੋ, ਕਿਸੇ ਦੇ ਨਵਾਂ ਪਲਾਟ ਕਿਉਂ ਕਿ ਕਰਨਾ ਚਾਹੀਦਾ ਬਾਅਦ ਚ ਨਾ ਪੱਟੀ ਅਗਲਾ। ਹਾਂਜੀ, ਜਿੱਦਾਂ ਬਾਹਰ ਫੋਰਨ ਚ ਚੱਲਦਾ ਵਾ, ਅਵੇਅਰਨੈਸ ਕਰਦੇ ਨੇ ਇਹ ਲੋਕਾਂ ਨੂੰ। ਠੀਕ ਹੈ ਨਹੀਂ, ਗੱਲ ਚੈਨਲ ਦੇ ਵਿੱਚ ਕਰਕੇ ਵੀ ਇਹ ਮੈਨੂੰ ਪੁੱਛ ਰਹੇ ਸੀ ਵੀ ਤੁਸੀਂ ਦੱਸੋ ਇੰਟਰਵਿਊ ਆਪਣੀ ਵੀ ਕੀ ਹੋ ਰਿਹਾ ਉਰੇ? ਨਹੀਂ, ਇਹ ਤਾਂ ਪਹਿਲਾਂ ਹੀ ਹੋਣੇ ਚਾਹੀਦੇ, ਆਹ ਬੇਸਿਕ ਚੀਜ਼ਾਂ ਹੋਣਗੀਆਂ, ਬੇਸਿਕ ਹੈ ਜੀ, ਇਹ ਤਾਂ ਬਾਅਦ ਵਿੱਚ ਪੱਟ ਦਿੰਦੇ ਹੈਗੇ ਆ, ਜਿਹੜਾ ਮਕਾਨ ਬੰਦਾ ਪੱਟ ਦਿੰਦਾ ਉਹ ਪਤਾ ਵੀ ਹੁਣ ਕੋਈ ਨਵਾਂ ਕਨੈਕਸ਼ਨ ਨਹੀਂ ਲਵਾਇਆ ਜੀ, ਮੈਂ ਤਾਂ ਇਹ ਮੇਰਾ ਪਲਾਟ ਹੈ ਮਤਲਬ ਨਹੀਂ ਨਹੀਂ ਜਿਹੜੇ ਪਲਾਟ ਦੇ ਕਨੈਕਸ਼ਨ ਉਹਨੂੰ ਕੋਈ ਸਾਰਿਆਂ ਨੂੰ ਕਹਿ ਦੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ, ਕਹਿੰਦੇ ਕਾਉਂਸਲਰ ਨੂੰ ਦੇ ਦਿੱਤੇ ਨੰਬਰ ਉਹਦੇ ਵਿੱਚੋਂ ਇਨਕਲੂਡ ਹੈ ਵੀ ਉਹਨੇ ਲਾ ਕੇ ਦੇਣਾ। ਅੱਛਾ, ਇਨਕਲੂਡ ਹੈ ਉਹਦੇ ਵਿੱਚ, ਕਿਉਂਕਿ ਮੈਂ ਦੱਸਾਂ ਅਸੀਂ ਉਹਦੀ ਕਾਰਵਾਈ ਵੀ ਪਾਤੀ ਉਰੇ 8 ਵਜੇ ਬਲੌਗ ਦੇ ਵਿੱਚ, ਇਹਨੇ ਕਿਸੇ ਨੂੰ ਪਾਈ ਨਹੀਂ ਉਹਨਾਂ ਦਾ, ਮੈਂ ਦੱਸਾਂ 8 ਨਹੀਂ, ਇਹਨਾਂ ਨੇ ਤਾਂ ਕਿਸੇ ਨੂੰ ਪਾਇਆ ਹੀ ਨਹੀਂ, 8 ਬਲੌਕ ਹੈ ਜੇ, ਇੱਕ 8 ਪਲਾਟਾਂ ਦੇ ਵਿੱਚ ਅਜੇ ਕਨੈਕਸ਼ਨ ਨਹੀਂ ਲੱਗਿਆ, ਅਸੀਂ ਉਹ ਨੋਟ ਕਰ ਲਿਆ ਹੈਗਾ, ਉਹ ਨੋਟ ਕਰਕੇ ਕਾਉਂਸਲਰ ਨੂੰ ਦੇਤਾ ਵੀ ਇਹਦੇ ਕਨੈਕਸ਼ਨ ਲਵਾਓ ਫੇਰ ਸੜਕ ਬਣਾਈਓ। ਚਲ ਕੋਈ ਚਾਰਜ ਲਿੱਤੇ ਯਾਰ, ਪੈਸੇ ਨਹੀਂ ਲੱਗੇ ਲੜਾ ਸਕਦਾ, 10,000-5,000 ਜੋ ਖਰਚਾ ਹੁੰਦਾ ਲੈ ਲਓ ਉਹਦੇ ਕੋਲੋਂ। ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਜੇ ਉਹ ਲੈਣੇ ਨਹੀਂ ਲੈਣੇ, ਪਰ ਉਹਨਾਂ ਨੇ ਦੱਸਿਆ ਵੀ ਆਪ ਕੰਮ ਹੋਣਾ ਚਾਹੀਦਾ, ਨਹੀਂ ਉਹਨੇ ਮੈਨੂੰ ਇਹ ਦੱਸਿਆ ਵੀ ਲਵਾ ਕੇ ਦੇਣੇ, ਟੈਂਡਰ ਦੇ ਵਿੱਚ ਇਨਕਲੂਡ ਹੈ ਇਹ, ਜਾਂ ਫਿਰ ਪਾ ਕੇ ਦੇਣ ਇਹਨਾਂ ਨੂੰ। ਬਾਂਸਲ ਸਾਹਿਬ, ਇਹਨਾਂ ਨੂੰ ਟਾਈਮ ਬਾਉਂਡ ਕਰੋ ਜੀ, 15-3 ਮਹੀਨਾ ਵੀ ਇੰਨੀ ਦੇਰ 'ਚ ਕੰਮ ਹੋਵੇ ਤਾਂ ਹੀ ਹੈ। ਮੈਂ ਕਿਹਾ ਜੀ ਦੇਖੋ ਪਤਾ ਕੀ ਹੈ, ਅਜੇ ਆਪਾਂ ਕੰਮ ਦੀ ਸ਼ੁਰੂਆਤ ਕੀਤੀ ਹੈ, ਸਮਝ ਮੇਰੀ ਗੱਲ, ਅਜੇ ਤਾਂ ਅਸੀਂ ਲੇਬਰ ਹੈ ਨਹੀਂ, ਸੁਣ ਮੇਰੀ, ਅਸੀਂ ਨਾ ਜੀ ਫਿਰ ਆਪਣਾ ਤਾਂ ਲੰਬਾ ਹੁੰਦਾ ਰਹੂਗਾ, ਸੁਣੋ ਉਹ ਤਾਂ ਲੰਬਾ ਚੱਲਣੇ, ਇੱਕ ਵਾਲੇ 1.5 ਮਹੀਨੇ ਲਾ ਦੇਣੇ ਇਹਨਾਂ ਨੇ।
ਜਲਦੀ ਬਣਨ ਕਿਉਂਕਿ ਕਈ ਇਸ ਤਰ੍ਹਾਂ ਜੀ ਅਸੀਂ ਤਾਂ ਪ੍ਰੈਸ਼ਰ ਬਣਾ ਕੇ ਰੱਖਿਆ ਹੋਇਆ ਹਾਲੇ ਤੱਕ ਤਾਂ ਪਹਿਲਾਂ ਸੀਵਰ ਸੂਵਰ ਦੇ ਬੇਸਿਕ ਜਿਹੜੀ ਆ ਇਨਫਰਾਸਟਰਕਚਰ ਹੈਗਾ ਉਹ ਕਰਵਾ ਲਈਏ ਸੜਕ ਤਾਂ ਉਹਦਾ ਉਹਨਾਂ ਵੱਲੋਂ ਤਾਂ ਹੁਣ ਤੱਕ ਬਣ ਗਈ ਸੀ ਜੇ ਅਸੀਂ ਨਾ ਧਿਆਨ ਰੱਖਦੇ ਤਾਂ ਉਹਨਾਂ ਦਾ ਫਟਾਫਟ ਪਾ ਕੇ ਕਰ ਜਾਣਾ ਸੀਗਾ ਅਸੀਂ ਫਿਰ ਰੋਕੇ ਆ ਵੀ ਪਹਿਲਾਂ ਸੀਵਰ ਔਰ ਇਹਨਾਂ ਦੀ ਢਲਾਣ ਢਲੂਣ ਦਾ ਧਿਆਨ ਰੱਖਿਆ ਜਾਵੇ ਪ੍ਰੋਪਰ ਇਹਦੀ ਉਹ ਹੋਵੇ ਫਿਰ ਉਸ ਤੋਂ ਬਾਅਦ ਕਾਰਪੈਟਿੰਗ ਕਰਨ ਦੇਵਾਂਗੇ ਅਸੀਂ ਹੁਣ ਵੀ ਇਹੀ ਸੋਚਿਆ ਕਹਿਣ ਨੂੰ ਤਾਂ ਉਹ ਕਹਿੰਦੇ ਹੋਣੇ ਉਹਨਾਂ ਨੇ ਟਾਈਮ ਕਿਹੜਾ ਲਿਆ ਉਹਦੇ ਵਿੱਚ ਵਿੱਚ ਕਰ ਜਾਵਾਂਗੇ ਹੁਣ ਬਰਸਾਤ ਦਾ ਟਾਈਮ ਹੈ ਅਤੇ ਉਹਦੇ ਵਿੱਚ ਪਹਿਲਾਂ ਸੀਵਰ ਸੂਵਰ ਚੱਲਣੇ ਜ਼ਰੂਰੀ ਹੈ ਉਸ ਤੋਂ ਬਾਅਦ ਹੀ ਰੋਡ ਬਣਨ ਦੇਵਾਂਗੇ ਤਾਂ ਜਿੰਨੇ ਸਾਨੂੰ ਬਤਾਇਆ ਕਿ ਜੋ ਉਹ ਠੇਕੇਦਾਰ ਤੋਂ ਇੱਕ ਹੀ ਦਿਨ ਮੈਂ ਤਾਰ ਕੋਲ ਵਗੈਰਾ ਚਲਾਈ ਜਾਂਦਾ ਲੇਕਿਨ ਹਮਨੇ ਕੇ ਪਹਿਲੇ ਓ ਐਂਡ ਐਮ ਕਾ ਜੋ ਬ੍ਰਾਂਚ ਕਾ ਕਾਮ ਹੈ ਸੀਵਰੇਜ ਵਗੈਰਾ ਕਾ ਪਾਣੀ ਕੀ ਨਿਕਾਸੀ ਕਾ ਵੋ ਹੋਣਾ ਚਾਹੀਏ ਉਸਕੇ ਬਾਅਦ ਹੀ ਸੜਕ ਬਣਨੀ ਚਾਹੀਏ ਕੱਲ ਕੋ ਤੋੜ ਫੋੜ ਨਾ ਹੋ ਸ਼੍ਰੀਪਾਲ ਸ਼ਰਮਾ ਕੇ ਸਾਥ ਕੈਮਰਾਮੈਨ ਦਲਜੀਤ।